ਇਹ ਆਪਣਾ ਰਿਮੋਟ ਅਲਾਰਮ ਸਿਸਟਮ। ਇਹਦੀ ਜਿਹੜੀ ਆ ਔਰੇਂਜ ਵਾਲੀ ਤਾਰ ਆ, ਇਹਨੂੰ ਐਕਸਟੈਂਡ ਕਰਕੇ ਆਪਾਂ ਇਹਦੇ ਜੁਆਇੰਟ ਲਾ ਕੇ ਇਹਨੂੰ ਡਬਲ ਕਰ ਲੈਣਾ। ਅੱਗੇ ਜਾ ਕੇ ਦੋ ਬਣਾ ਲੈਣੀਆਂ ਨੇ ਇੱਕ ਤਾਰ ਤੋਂ ਹੀ। ਤੇ ਫਿਰ ਆ ਗਈ ਆਪਣੀ ਬਲੂ ਤਾਰ। ਇਹ ਆਪਣੀ ਜਾਊਗੀ ਸੈਲਫ ਰਿਲੇ ਦੇ ਨਾਲ। ਬਲੈਕ ਔਰ ਰੈੱਡ ਵਾਇਰ ਇਹ ਜਾਣਗੀਆਂ ਸਿੱਧੀਆਂ ਬੈਟਰੀ ਨੂੰ। ਔਰ ਦੋ ਯੈਲੋ ਵਾਇਰ ਆ, ਇਹ ਜਾਣਗੀਆਂ ਸਿੱਧੀਆਂ ਆਪਣੇ ਇੰਡੀਕੇਟਰ ਨੂੰ। ਕੋਈ ਵੀ ਕਿਸੇ ਵੀ ਇੰਡੀਕੇਟਰ ਨੂੰ ਲਾ ਸਕਦੇ। ਆਹ ਕਪਲਰ ਤੁਸੀਂ ਦੇਖ ਸਕਦੇ ਹੋ, ਇਹ ਆਪਣਾ ਕਪਲਰ ਹੈਗਾ ਵਾ ਮੇਨ ਲੌਕ ਵਾਲਾ ਕਪਲਰ ਸਪਲੈਂਡਰ ਪਲੱਸ ਦਾ। ਇਹਦੇ ਵਿੱਚ ਆਹ ਦੋ ਤਾਰਾਂ ਨੇ, ਰੈੱਡ ਔਰ ਬਲੈਕ। ਇਹਨਾਂ ਦੋਨਾਂ ਦੇ ਵਿੱਚ ਆਪਾਂ ਉਹ ਜਿਹੜੀ ਤਾਰਾਂ ਦਾ ਸੌਕਟ ਬਣਾਇਆ ਵਾ, ਦੋ ਤਾਰਾਂ ਬਣਾਈਆਂ ਨੇ, ਇਹ ਲਾਉਣੀਆਂ ਨੇ। ਇਸ ਤਰ੍ਹਾਂ ਤਾਰਾਂ ਲਾ ਕੇ ਇਹਦਾ ਆਪਾਂ ਕੋਈ ਵਾਇਰਿੰਗ ਕੱਟ ਨਹੀਂ ਕਰਨੀ ਇਹਦੇ 'ਚ। ਆਹ ਦੇਖੋ ਆਪਾਂ ਤਾਰਾਂ ਲਾ ਕੇ ਕਪਲਰ ਜੋੜ ਦਿੱਤਾ ਇਹਦੇ ਵਿੱਚ। ਆਹ ਦੇਖੋ ਰੈੱਡ ਔਰ ਬਲੈਕ ਵਾਇਰ ਦੋਨੋਂ, ਰੈੱਡ ਅਤੇ ਬਲੈਕ ਉਹਨਾਂ 'ਚ ਹੀ ਤਾਰਾਂ ਲਾਉਣੀਆਂ। ਆਪਣੀ ਨੀਲੀ ਵਾਇਰ ਆ, ਇਹਨੂੰ ਯੈਲੋ ਰੈੱਡ ਵਾਇਰ ਵਾਲੀ ਪੱਟੀ ਦੇ ਨਾਲ ਇੱਧਰਲੇ ਪਾਸੇ ਲਾਉਣਾ ਵਾ। ਯੈਲੋ ਵਾਲੇ ਪਾਸੇ ਅਟੈਚ ਕਰਨਾ ਇਹਨੂੰ। ਇਹ ਸਿਸਟਮ ਆਪਣਾ ਲੱਗ ਗਿਆ ਤੇ ਹੁਣ ਮੈਂ ਤੁਹਾਨੂੰ ਇੱਕ ਵਾਰੀ ਚੈੱਕ ਕਰਾ ਦਿੰਦਾ। ਆਹ ਕਪਲਰ ਦੇ ਵਿੱਚ ਜਿਹੜੀ ਤੁਹਾਨੂੰ ਮੈਂ ਕਿਹਾ ਸੀ ਔਰੇਂਜ ਵਾਇਰ ਐਕਸਟੈਂਡ ਕੀਤੀ ਆਪਾਂ, ਜਿਹੜੀ ਆਹ ਵਾਲੀ ਇਹ ਦਿੱਤੀ ਹੈ ਕਪਲਰ 'ਚ। ਆ ਗਿਆ ਆਪਣਾ ਮੇਨ ਪੋਜ਼ੀਟਿਵ, ਆ ਗਿਆ ਨੈਗੇਟਿਵ। ਆਹ ਬਲੂ ਵਾਇਰ ਆ, ਇਹਨੂੰ ਅੰਦਰ ਆਪਾਂ ਯੈਲੋ ਵਾਇਰ ਨਾਲ ਅਟੈਚ ਕਰਨਾ ਵਾ। ਤੇ ਆ ਗਿਆ ਆਪਣਾ ਇੰਡੀਕੇਟਰ, ਇਹ ਮੈਂ ਪਿੱਛੇ ਕਨੈਕਸ਼ਨ ਕੀਤਾ, ਤੁਸੀਂ ਚਾਹੋ ਤਾਂ ਅੱਗੇ ਵੀ ਕਰ ਸਕਦੇ ਹੋ। ਆ ਗਿਆ ਇਹਦਾ ਅਲਾਰਮ। ਤੇ ਆਪਣਾ ਇਹ ਮੈਂ ਦੂਜਾ ਇਹਦਾ ਸਿਸਟਮ ਇੱਥੇ ਲਾਇਆ ਸਾਰਾ। ਵੈਸੇ ਟੈਂਪਰੇਰੀ ਰੱਖਿਆ, ਤੁਸੀਂ ਚਾਹੋ ਤਾਂ ਇੱਥੇ ਇਹਨੂੰ ਡਬਲ ਟੇਪ ਨਾਲ ਵੀ ਫਿਕਸ ਕਰ ਸਕਦੇ ਹੋ। ਚਲੋ ਹੁਣ ਆਪਾਂ ਟੈਸਟ ਕਰਦੇ ਹਾਂ ਇਹਨੂੰ ਜੀ। ਇਹ ਉਹ ਚਾਬੀ ਲੱਗੀ ਹੈ, ਚਾਬੀ ਮੈਂ ਕੱਢ ਲਈ। ਤੇ ਹੁਣ ਆਪਾਂ ਆ ਗਿਆ ਅਨਲੌਕ ਤੇ ਸਟਾਰਟ। ਦੇਖ ਸਕਦੇ ਹੋ ਤੇ ਅਨਲੌਕ ਤੇ ਤੁਸੀਂ ਦੇਖ ਸਕਦੇ ਹੋ ਵਾਈ ਵਾਲਾ ਬੰਦ ਹੋ। ਕਰਤਾ ਬੰਦ, करते पर लॉक।